ਸੋ ਪੰਜਾਬ ਦਿਵਸ ਦੇ ਉੱਤੇ ਭੰਗੜੇ ਦਾ ਵਰਲਡ ਰਿਕਾਰਡ ਬਣ ਚੁੱਕਾ ਆ, ਟੀਮ ਸਾਡੇ ਨਾਲ ਆ, ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਬਹੁਤ ਬਹੁਤ ਧੰਨਵਾਦ ਜੀ, ਮੁਬਾਰਕ ਤੁਹਾਨੂੰ ਵੀ ਭਾਅ ਜੀ, ਕਿਉਂਕਿ ਦੇਖੋ ਜਿੱਦਾਂ ਕਹਿੰਦੇ ਜਿਹੜੀਆਂ ਸੱਜਣ ਮਿੱਤਰ ਯਾਰ ਦੋਸਤ ਆ ਇਹ ਬਾਹਾਂ ਆ, ਕਿਉਂਕਿ ਜੇ ਅਸੀਂ ਇਹਨਾਂ ਸਾਰਿਆਂ ਨੇ ਹਿੱਸਾ ਨਾ ਲੈਂਦੇ ਰੈਕੋਰਡ ਨਹੀਂ ਬਣਨਾ ਸੀਗਾ। ਇਸ ਕਰਕੇ ਸਾਰੇ ਜਿੰਨੇ ਵੀ ਅਸੀਂ ਬੜੇ ਫਖਰ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਰੈਕੋਰਡ ਕੀਤਾ ਮੈਂ ਹਿੱਸਾ ਲਿਆ ਕਰਕੇ ਤਾਂ ਹੋਇਆ, ਇਹਨੇ ਹਿੱਸਾ ਲਿਆ ਕਰਕੇ ਤਾਂ। ਸਰ ਪਹਿਲਾ ਰਿਕਾਰਡ ਕਿੰਨੇ ਦਾ ਸੀਗਾ ਅਤੇ ਹੁਣ ਜਿਹੜੀ ਆਪਣੀ ਟੀਮ ਹੈਗੀ ਪੂਰੀ, ਉਹ ਕਿੰਨੇ ਲੋਕ ਸੀਗੇ ਅਤੇ ਕਿੰਨੇ ਜਾਣੇ ਨਾਲ ਭੰਗੜਾ ਪਾਇਆ? ਅੱਛਾ ਜੀ, ਕਿਉਂਕਿ ਟਾਈਮ ਹੋ ਗਿਆ ਸੀ ਲੇਟ, ਨਹੀਂ ਤਾਂ ਜਾਣ ਕੇ ਬੱਚੇ 2-3 ਹਜ਼ਾਰ ਉੱਤੇ ਹੋਰ ਵੇਟ ਕਰਦੇ ਸੀਗੇ, ਪਰ ਟਾਈਮ ਜਾਣ ਕੇ ਟਾਈਮ ਲੱਗਣ ਦੇ ਨਾਲ ਤਾਂ ਉਹ ਜਾਣ ਕੇ ਸਾਨੂੰ ਉਹ ਬੰਦ ਕਰਨੇ ਪਏ। ਤਾਂ ਜਿਹੜਾ ਪਹਿਲਾ ਰੈਕੋਰਡ ਸੀਗਾ ਉਹ ਸੀਗਾ 2,167, ਜਿਹੜਾ ਹੁਣ ਅਸੀਂ ਰੈਕੋਰਡ ਕੀਤਾ ਆ ਇਟ ਇਜ਼ ਵੈਲ ਓਵਰ 4,500। ਅਤੇ ਹੋਰ ਅੱਜ ਪੰਜਾਬ ਦਿਵਸ ਹੈਗਾ ਆ, ਉਹਦੇ ਰਿਗਾਰਡਿੰਗ ਕੀ ਕਹਿਣਾ ਚਾਹੋ, ਕਿਉਂਕਿ ਬੜੀ ਖੁਸ਼ੀ ਦਾ ਦਿਨ ਹੈ, ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਭੰਗੜੇ ਦਾ ਨਾਮ ਆ ਗਿਆ, ਪੰਜਾਬ ਦਾ ਲੋਕ ਨਾਚ ਹੈਗਾ। ਹਾਂਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਖੁਸ਼ੀ ਜਿਹੜੀ ਹੈ ਸਾਰੇ ਪੰਜਾਬੀਆਂ ਲਈ ਹੈਗੀ ਆ, ਚਾਹੇ ਵਿਦੇਸ਼ 'ਚ ਬੈਠੇ ਨੇ ਚਾਹੇ ਉਹ ਪੰਜਾਬ ਦੇ ਵਿੱਚ ਬੈਠੇ ਨੇ। ਹਾਂਜੀ ਹਾਂਜੀ, ਤਾਂ ਦੇਖੋ ਜੀ ਜਿੱਦਾਂ ਕਹਿੰਦੇ ਬਈ ਆਹ ਜਿਹੜੀ ਖੁਸ਼ੀ ਆ ਇਹ ਜਿਹੜੀ ਐਨਰਜੀ ਆ ਸਾਰੇ ਕੁੜੀਆਂ ਮੁੰਡਿਆਂ ਨੇ ਦਿਖਾਲੇ, ਬੱਚੀ ਬੱਚਿਆਂ ਨੇ ਦਿਖਾਲੇ ਆ, ਤਾਂ ਇਹ ਖੁਸ਼ੀ ਇਕੱਲੀ ਪੰਜਾਬ ਵਿੱਚ ਹਿੰਦੁਸਤਾਨ ਵਿੱਚ ਨਹੀਂ, ਇਹ ਖੁਸ਼ੀ ਸਾਰੇ ਭੈਣਾਂ ਭਰਾਵਾਂ ਨੂੰ ਸਾਰੀ ਦੁਨੀਆਂ ਵਿੱਚ ਆ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਮੇਰੇ ਵੱਲ ਤੋਂ ਮੇਰੀ ਟੀਮ ਵੱਲੋਂ ਵੀ ਸਾਰੇ ਨੱਚੋ ਟੱਪੋ। ਇਹ ਕਹੋ ਫਖਰ ਦੇ ਨਾਲ ਵੀ ਅਸੀਂ ਜਿਹੜਾ ਭੰਗੜੇ ਦਾ ਰੈਕੋਰਡ ਬਣਾਇਆ ਉਹ ਮੈਦਾਨ ਵਿੱਚ ਨਹੀਂ ਕਿਸੇ ਵਿੱਚ ਬਣਾਇਆ ਜਾਂ ਹੋਰ ਕਿਸੇ ਹਾਲ ਦੇ ਵਿੱਚ ਨਹੀਂ, ਪਰ ਐਕਚੁਅਲੀ ਯੂਨੀਵਰਸਿਟੀ ਦੇ ਵਿੱਚ ਬਣਾਇਆ, ਜਿਹੜਾ ਕਿ ਬੜੇ ਫਖਰ ਦੀ ਗੱਲ ਸਾਡੇ ਪੰਜਾਬੀਆਂ ਨੂੰ ਵੀ ਸਾਰੇ ਵੱਲ ਮੇਰੇ ਵੱਲੋਂ ਟੋਲਕਿੰਗ ਵੱਲੋਂ ਸਾਨੂੰ ਸਾਰਿਆਂ ਨੂੰ ਜਿੱਥੇ ਜਿੱਥੇ ਮੇਰੇ ਭੈਣ ਭਰਾ ਰਹਿੰਦੇ ਆ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਨਿੱਘੀ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਅਤੇ ਮੁਬਾਰਕ ਜੀ। ਸੋ ਅੱਜ ਭੰਗੜੇ ਦਾ ਵਰਲਡ ਰਿਕਾਰਡ ਬਣ ਚੁੱਕਾ ਆ, ਬੜੀ ਖੁਸ਼ੀ ਦਾ ਦਿਨ ਹੈਗਾ, ਕਿਉਂਕਿ ਇੱਕ ਪੰਜਾਬ ਦਿਵਸ ਆ, ਪੰਜਾਬ ਦਿਵਸ ਵਾਲੇ ਦਿਨ ਜਿਹੜਾ ਆ ਭੰਗੜੇ ਦਾ ਰਿਕਾਰਡ ਬਣਾ ਕੇ ਵਿਸ਼ਵ ਦੇ ਵਿੱਚ ਭੰਗੜੇ ਨੂੰ ਇੱਕ ਵਾਰ ਫਿਰ ਤੋਂ ਸਿਰ ਉੱਚਾ ਚੱਕ ਦਿੱਤਾ ਗਿਆ ਆ। ਕੈਮਰਾਮੈਨ ਪਵਨ ਕਨੌਜੀਆ ਦੇ ਨਾਲ ਮਨਦੀਪ ਸਿੰਘ, ਦੈਨਿਕ ਸਵੇਰਾ ਟੀਵੀ ਜਲੰਧਰ।